जी अस्सलाम वालेकुम। ते अज असीं आए सी मंडी जी ते साडे आदर भाई जनाब साडे पंजाबी शौक दे कस्टमर भी ने ते अपने भाई भी ने ठीक है। अपने को पहले जानवर परचेज कर चुके हैं। अचानक एक्सीडेंट होया जनाब, साडी मुलाकात होगी ते असीं भामी मशावर दे नाल जनाब एक घोड़ी दा सौदा कर लिया। ते आ तुहानूं चेक करवाउण लगे हां जी। ठीक है माशाल्लाह जी, ऐ घोड़ी दा सौदा कीता जी। ठीक है, एवें बस कह लो कि जी शाह मुकदरा चुकी असं भी उसे खड़े से निकल लिया सारी। उन्होंने कहा जी असं भी लैके आए हैं जी, थके हैं। असं क्या चलो जी तोरे बाबा माड़ी जी परे ने जरा फल ला दे, सौदा आ गया। घबरा के क्या दस उन्होंने मूह इन्नी गल कढ़ानी भाई घोड़ी इन्हों की बस आप चुके। ठीक है जी, घोड़ी लै लीजिए। ठीक है हाँ जी, ਇਹ ਘੋੜੀ ਅਸੀਂ ਲੈ ਲਈ ਜੀ ਇੱਥੋਂ ਆਪਣਾ ਮੰਡੀ ਦੇ ਵਿੱਚੋਂ ਜਨਾਬ। ਠੀਕ ਹੈ ਤੇ ਇਹ ਦਰ ਸਾਹਿਬ ਜਦੋਂ ਸ਼ੈ ਹੋਵੇ ਨਾ ਮੁਕਦਰਾਂ ਦੇ ਵਿੱਚ ਮੈਂ ਇਹਨੂੰ ਕਿਉਂ ਆਵਾਜ਼ ਮਾਰੀ ਮੁੱਛਾ ਕਦੂ ਹੋਰ ਕੁੜੀਆਂ ਕੱਢ ਮੈਂ ਤੈਨੂੰ ਕਿਉਂ ਆਵਾਜ਼ ਮਾਰੀ ਵੇਖੇ ਜਨ ਮੈਂ ਕਿਹਾ ਨਹੀਂ ਰਹਿਣ ਦੇ ਆ ਜਾ ਚਲੀਏ, ਰਹਿਣ ਦੇ ਆ ਜਾ ਚਲੀਏ। ਇਹ ਵੀ ਇੱਕ ਦੋਸਤੋ ਤਰੀਕਾ ਹੁੰਦਾ ਜੇ ਤੁਸੀਂ ਇੱਧਰ ਕਰ ਦਰਾ ਸਾਈਡ ਤੇ, ਇਹ ਵੀ ਇੱਕ ਤਰੀਕਾ ਹੁੰਦਾ ਵਾ ਕਿ ਜਦੋਂ ਤੁਸੀਂ ਜਾਨਵਰ ਲੈਂਦੇ ਹੋ ਤਾਂ ਤੁਸੀਂ ਉੱਥੇ ਜ਼ਰਾ ਖੁਸ਼ ਨਾ ਹੋਵੋ ਕਿ ਸਾਨੂੰ ਬਹੁਤ ਪਸੰਦ ਆ ਗਈ ਹੈ। ਹੈਦਰ ਭਾਈ ਲੈਣੀ ਆ ਤਾਂ ਝੱਬੂ ਪਾਣਾ ਉਹ ਬੜਾ ਜੋ ਇੱਕ ਰੰਗ ਦੀ ਘੋੜੀ ਆ। ਠੀਕ ਆ, ਕੁਮਾੜੇ ਜੀ ਉੱਤੇ ਕੋਈ ਨਿਸ਼ਾਨ ਕਿਉਂ ਹੈਗੇ ਨੇ ਉਹ ਵੀ ਜਦੋਂ ਤੇ ਕਰ ਜਾਣਾ ਨੇ ਕਲੀਅਰ। ਹੈਦਰ ਸਾਹਿਬ ਇਹ ਹੁਣ ਰਾਜ਼ੀ ਕਰਨਾ ਤੁਹਾਡਾ ਕੰਮ ਜੇ ਇਹਨੂੰ ਮੁੱਕ ਗਏ ਜੀ। ਠੀਕ ਹੈ ਨਾ ਭਾਈ, ਹੋ ਜੇ ਜੀ। ਹਾਂਜੀ ਅੱਲਾ ਖੈਰ ਕਰੇ। ਬੋਲਣਾ ਨਹੀਂ ਪੈਰ ਸ਼ਹਿਰ ਸੈਟ ਇਹਦਾ ਖਿਆਲ ਕਰਨਾ ਤੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਇਹ ਇਦਾਂ ਆ ਜੇ ਬਾਬਾ ਜੀ ਕਿ ਜਿੱਦਾਂ ਮਾੜੀ ਜੀ ਠੰਡ ਪੈਣੀ ਇਹਨੇ ਨਾਲੇ ਰੰਗ ਬਦਲ ਜਾਣੇ। ਠੀਕ ਹੈ, ਮਾੜਾ ਜਿਹਾ ਮੂੰਹ ਦਾ ਜ਼ਰਾ ਤਾਂ ਨੂੰ ਕਰੋ ਜ਼ਰਾ नसल च जानवर ठीक है, कद की भी पूरी है, सिर्फ कमजोर कमजोर है, भुखा नहीं मरी हुई है। तेन का जानवर नस्ल ही हो बस ठीक है। जी सही कहना इन्हें भाई कोता नहीं आता जिन्हें घोड़ी आ गई गल है। इधर भाई मुकदर की हम अभी जा रहे हैं इधर नाले एक होर वीडियो तुम बना के दिखाने। सब तो पहले दिन का हार शिंगार लेने असी नाले इनका हार शिंगार करिए थोड़ा जहा वो तुम पहले चेक करवाने जनाब ताकि गिरफ्त करनी पकड़नी थोड़ी आसान हो जाए। उन्होंने उन्हें मूँह के रस्सी पाई हुई थी जुगाड़ लाया सी। वीडियो एंड तक देखियो जनाब, अचानक हैदर भाई ने साड़ी मुलाकात हुई है तो मंडी से अभी इकट्ठे ही फिर रहे हैं, वीडियो भी बना रहे हैं। जनाब इंज सौदा आया इंज मिनट लगा कि नहीं लगा। एक मिनट नहीं लगा। उन्हें क्या भाजी इन्ने पैसे उन्हें मंगे मकूल जी इन्हें लखन लगा नहीं। उन्हें 70,000 रुपया कि 40,000 रुपया कर दें कहने बारिंग 2,000-5,000 फर्क निकल गया। इंशाल्लाह यही महीना दो घोड़ी सामी यही 2-2.5 लाख की घोड़ी हो जानी। ठीक है, जानवर नस्ली होना जरूरी आ, सेहतमंद ना भी हो तगड़े हो जाते हैं। हूँ अभी इन्हें लागे मेरे ख्याल पहुँच गए जितने समान समून लैना आ नहीं गए अंदर भाई लागे अगे अजे टुर गया मुंडा वो मुंडा जा रहा जी लैके होंगे तो तुम होर घोड़े छोड़े वेखो वेख लीजिए। अच्छा ए भी एक बड़ा गोर वा ये गोर इस तरह वा कि जो तुम बच्चे बिठाने ना उत्ते अमर पानी पिला जा जो छोटा नहीं उन्हें इस करके बच्चा इस करके बिठाते हैं ताकि लोगों ने पता चल जाए कि जानवर बुरी हाँ सीट शरीफ है। ये भी एक गोर हों रैम्बो देखी घोड़ी लै लेना घर पर लीला लीला जो कोई लैना बेचनी नहीं कि पैसे लैने ये कि पैसे मंगे ने किन्ने पैसे बस या होर तू लीला लीला जड़ी क्या लैनी है। आहो अरे छावे बैठे ही है जी दोस्तों चंगी आ जा
ਰਾਜ਼ੀ ਹੋਣਾ ਖੁਸ਼ ਹੋ ਗਿਆ ਕਿ ਨਹੀਂ ਹੁਣ ਨੀਂਦ ਆ ਜਾਊਗੀ ਹੁਣ ਜਾਂਦੇ ਆ ਤੇ ਗੁੱਟੇ ਗਿੱਟੇ ਘੁੱਟੀ ਚੰਗੇ ਤਰੀਕੇ ਨਾਲ ਜ਼ਰਾ ਅੱਛੇ ਤਰੀਕੇ ਨਾਲ ਲੈਣਾ ਲੀਲਾ ਜੋ ਕੋਈ ਲੈਣਾ ਹੈ ਠੀਕ ਹੈ ਲਿਹਾੜਾ ਲੈ ਲਈਏ ਫਿਰ ਐ ਜੀ ਇਹਦਾ ਸਾਜ਼ੋ ਸਮਾਨ ਖਰੀਦਣ ਲੱਗੇ ਇੱਥੋਂ ਜੀ ਠੀਕ ਹੈ ਇਹ ਘੋੜੀ ਲੈ ਲਈਏ ਇੱਧਰ ਦੇਖ ਜ਼ਰਾ ਇਹਨੂੰ ਹੱਥ ਰੱਖ ਮੂੰਹ ਦੇ ਨਾਲ ਜ਼ਰਾ ਇੱਧਰ ਮੇਰਾ ਦੇਖ ਇਹ ਜੀ ਘੋੜੀ ਲੈ ਲਈਏ ਜਨਾਬ ਠੀਕ ਹੈ ਅਤੇ ਹੁਣ ਇਹਦਾ ਸਾਜ਼ੋ ਸਮਾਨ ਲੈਣ ਲੱਗੇ ਇੱਥੋਂ ਅਤੇ ਬਿਹਤਰ ਮਸ਼ਵਰਾ ਇਹਨਾਂ ਨੂੰ ਇੱਕ ਮੈਂ ਦੇਣ ਲੱਗਾ ਹੈਗਾ ਵਾ ਗੱਲ ਸੁਣ ਮੇਰੀ ਇੱਕ ਮਿੰਟ ਜ਼ਰਾ ਠੀਕ ਹੈ ਮਸ਼ਵਰਾ ਵੀ ਦੇਣ ਲੱਗੇ ਇੱਥੋਂ ਇਹਨਾਂ ਨੂੰ ਅੱਛਾ ਠੀਕ ਹੈ ਤਾਂ ਕਿ ਇੱਕ ਲੈਦਰ ਦਾ ਬਣਵਾਈਏ ਅਤੇ ਜੀ ਦਾ ਨਾਂ ਹੀ ਲਈਏ ਗੁਜ਼ਾਰਾ ਮਾਰਦੇ ਆ ਵੈਸੇ ਮੇਰਾ ਤਾਂ ਮਸ਼ਵਰਾ ਇਹੀ ਹੈ ਕਿਉਂਕਿ ਇੱਥੇ ਮੈਨੂੰ ਮਹਿੰਗੀ ਵੀ ਦੇਣੀ ਹੈ ਅਤੇ ਮਜ਼ਾ ਵੀ ਨਹੀਂ ਆਉਣਾ ਸੋਹਣਾ ਵੀ ਨਹੀਂ ਲੱਗਣਾ ਲੈਦਰ ਤਾਂ ਬਣਿਆ ਸੋਹਣਾ ਵੀ ਲੱਗਦਾ ਆਹੋ ਚਲੋ ਦੇਖਦੇ ਆ ਨਾ ਅਤੇ ਠੀਕ ਹੈ ਦੋਸਤੋ ਇਹ ਘੋੜੀ ਲਈ ਜੇ ਇੱਕ ਹੋਰ ਦੇਖਦੇ ਫਿਰਦੇ ਹਾਂ ਜੀ ਐਨ ਦਾ ਸੌਦਾ ਕਰ ਰਹੇ ਹਾਂ ਹੈਦਰ ਭਾਈ ਆਪਣੇ ਪੱਕੇ ਕਸਟਮਰ ਆ ਜਨਾਬ ਪੰਜਾਬੀ ਚੌਕ ਦੇ ਸਾਡੇ ਕੋਲ ਬੱਚੇ ਬੁੱਚੇ ਖਰੀਦ ਕੇ ਜਾਂਦੇ ਲੂੰਡਾ ਗੁਲਟੇਰ ਵੀ ਇਹ ਲੈ ਗਏ ਸੀਗੇ ਕਿੰਨੇ ਅਸਲਾਮ ਵਾਲੇਕੁਮ ਕਿੰਨੇ ਪੈਸੇ ਮੰਗੇ ਨੇ ਇਹਦੇ 90,000 90,000 ਕਿੰਨੀਆਂ ਮੂੰਹ ਲਈ ਹੈ ਕਿ ਮਾਸ਼ਾਅੱਲਾ ਚੰਗੀ ਮੂੰਹ ਕਿੰਨੀ ਹੈ ਮੂੰਹ ਹੈ ਵਡੇਰੀ ਘੋੜੀ ਸਾਹਿਬ ਚੈੱਕ ਕੀਤੀ ਹੈ ਹਾਂਜੀ ਸੂਬਿਆਂ 'ਚ ਸੂਬਿਆਂ 'ਚ ਬਣੀ ਬੁਣੀ ਹੈ ਵੀ ਕੋਈ ਨਹੀਂ ਕਹਿੰਦਾ ਨਹੀਂ ਅੱਗੋਂ ਨਹੀਂ ਬਣੀ ਘੋੜੀ ਖੋਲ ਹਾਂ ਤੇਰਾ ਮੂੰਹ ਤੂੰ ਸਾਲਾ ਮਸਲਾ ਦੇ ਲੈਣਾ ਕਿ ਨਹੀਂ ਆਪ ਹਾਂਜੀ ਦੇ ਦਿੰਦੀ ਪੱਕੀ ਹੈ ਨਾ ਹਾਂਜੀ ਪੱਕੀ ਪੂਰੀ ਹੈ ਪੱਕੀ ਬੁੱਢੀ ਘੋੜੀ ਤੇਰੇ ਅੰਦਾਜ਼ੇ ਕਿੰਨੀ ਉਮਰ ਹੋਣੀ ਇਹਦੀ 8-10 ਸਾਲ ਉਮਰ ਇਹਦੀ ਹੈ ਵਾ ਤਕਰੀਬਨ 16-17 ਸਾਲ ਉਮਰ ਹੈ ਜੀ ਉਹ ਤੇਰਾ ਬੜਾ ਇਹਦੀ ਤਜਰਬੇ ਦੇ ਮੁਤਾਬਕ ਇੰਨੀ ਉਮਰ ਹੋ ਗਈ ਵੇਚਣ ਬਹੁਤ ਬੜੀ ਪਈ ਹੈ ਸਾਰੀ ਬਾਬਾ ਜੀ ਆਹ ਕੀ ਜੇ ਹੱਥ 'ਚ ਕੀ ਹੈ ਬਛੇਰਾ ਬਛੇਰੀ ਹੈ ਇਹ ਬਛੇਰਾ ਬਛੇਰੀ ਹੈ ਇਹਦਾ ਕੀ ਮੰਗਿਆ ਜੇ ਲੈਣ ਦੇਣ ਵਾਲੀ ਬਾਬਾ ਜੀ ਗੱਲ ਪਾਓ ਧੋਪੜੀ ਆ ਅਸੀਂ ਵੀ ਵੀਡੀਓ ਵੀ ਬਣਾ ਰਹੇ ਹਾਂ ਆਪਣੇ ਦੋਸਤ ਨੇ ਸਾਡੇ ਨਾਲ ਆਏ ਮੈਂ ਕਿਹਾ ਚਲਾਓ ਤੁਹਾਨੂੰ ਅੱਗੇ ਘੋੜੀ ਲੈ ਕੇ ਦਿੱਤੀ ਪੁੱਛ ਵਾਰੀ ਲੈ ਕੇ ਦਿੱਤੀ ਇਹਨਾਂ ਨੂੰ ਕਿ ਨਹੀਂ ਹੁਕਮ ਕਰ ਕਿਤੇ ਸਾਈਡ 'ਤੇ ਲਾਓ ਯਾਰ ਅੱਖਾਂ 'ਤੇ ਉਧਰ ਨੂੰ ਆਓ ਤਾਂ ਸਹੀ ਇੱਕ ਮਿੰਟ ਗੱਲ ਸੁਣੋ ਭਾਈ ਨੂੰ ਵੀ ਦਿਖਾ ਚਲਾਓ ਭਾਈ ਨੂੰ ਵੀ ਦਿਖਾਉਂਦੇ ਹਾਂ ਸੁਣਿਆ ਜਾ ਘੋੜੀ ਹਾਂ ਉਹ ਟੁੱਟਦੀ ਕਿਵੇਂ ਇਹਨੂੰ ਪਹਿਲਾਂ ਉਹਨੇ ਨਾ ਆ ਘੋੜੀ ਨੂੰ ਟੋੜ ਕੇ ਵੇਖ ਤੇ ਘੋੜੀ ਦੇ ਯਾਰ ਉਹ ਕੋਈ ਨਹੀਂ ਬੰਦਾ ਬਣਾ ਪੂਰਾ ਘੋੜੀ ਹੈ ਚੋ ਸਹੀ ਕਰ ਲੈ ਇਹ ਦੇਣੀ ਹੋਣਾ ਤਾਂ ਇਧਰ ਦੇ ਆਓ ਸਾਈਡ ਭਾਈ ਨੂੰ ਚੈੱਕ ਕਰਾਈਏ ਉਹਨਾਂ ਲਿਆਓ ਜਰਾ ਆ ਵੀ ਵੇਖੀਏ ਬੰਦੇ ਸਾਡੇ ਉਹ ਬੈਠੇ ਇੱਥੇ ਗਾਨੀ ਵਾਲੇ ਕੋਈ ਐ ਜੀ ਹੁਣ ਆ ਦੇਖਣ ਲੱਗੇ ਆ ਅਜ਼ਾਨਾ ਹੋਣ ਲੱਗ ਪਈਆਂ ਨੇ ਅੰਦਰ ਅਜ਼ਾਨਾ ਹੋ ਜੀ ਅਸਲਾਮ ਅਲੈਕਮ ਦੋਸਤੋ ਇਹ ਘੋੜੀ ਇੱਕ ਲੈ ਲਈਏ ਆਦਰ ਭਾਈ ਹੋਣਾ ਨੇ ਠੀਕ ਆ ਆਦਰ ਭਾਈ ਮੁਬਾਰਕ ਹੋਵੇ ਘੋੜੀ ਜੀ ਮੁਬਾਰਕ ਠੀਕ ਆ ਤੇ ਦੂਸਰੀ ਦੇ ਅਜੇ ਨਾ ਬਾਰਗਨਿੰਗ ਹੋ ਰਹੀ ਹੈ ਸੌਦਾ ਆ ਰਿਹਾ ਜੀ ਚਲੋ ਸਾਡੀ ਜਨਾਬ ਤੁਹਾਡੀ ਸਾਡੀ ਇੱਕੋ ਗੱਲ ਹੀ ਆ ਠੀਕ ਹੈ ਅਤੇ ਇਹ ਚੈੱਕ ਕਰੋ ਜੀ ਇਹ ਵਛੇਰਾ ਇਹ ਵੀ ਵਛੇਰੀ ਹੈ ਇਹਨਾਂ ਮੰਗਿਆ 80,000 ਰੁਪਇਆ ਵਛੇਰੀ ਦਾ ਅਤੇ ਇਹਨਾਂ ਮੰਗਿਆ 90,000 ਰੁਪਇਆ ਘੋੜੀ ਦਾ ਠੀਕ ਹੈ ਪੱਕੀ ਘੋੜੀ ਹੈ ਅਤੇ ਐਂ ਕਿਹੜੀ ਜਗ੍ਹਾ ਤੁਸੀਂ ਵੈਸੇ 141 ਨਿੱਕੂ ਚੱਕ 141 ਨਿੱਕੂ ਚੱਕ ਖੋਖਰਾ ਨਿੱਕੂ ਚੱਕ ਅਤੇ ਮੋਬਾਈਲ ਨੰਬਰ ਦੱਸਿਓ ਆਪਣਾ ਜ਼ਰਾ 0343 7445 7445 8-95 ਮੁੱਲੇ ਹੋਏ ਨੇ ਕਿ ਘਰ ਦੇ ਨੇ ਆਪਣੇ ਮੁੱਲੇ ਹੋਏ ਵਪਾਰ ਦੇ ਨੇ ਸਹੀ ਹੈ ਚੰਗੀ ਕਿੰਨੇ ਸੂਏ ਸੂਏ ਦੀ ਘੋੜੀ ਹੈ ਕੋਈ ਲੰਮੀ ਬਾ ਵੇਖੀ ਲੈ ਲਈ ਵਾਰੇ ਲੱਗੀ ਵੇਚ ਠੀਕ ਹੈ ਇਹਦੀ ਕਿੰਨੀ ਉਮਰ ਹੋ ਗਈ ਇਹਦਾ ਪਤਾ ਹੀ ਹੋਣਾ ਨਾ ਇਹਦੇ 14 ਮਹੀਨੇ 14 ਮਹੀਨੇ ਕੱਦ ਛੋਟਾ ਨਹੀਂ ਹੁੰਦਾ ਕੱਦ ਤੋਰੋ ਹਮਾੜੀ ਜ਼ਰਾ ਇਹ ਜੀ 14 ਮਹੀਨੇ ਦੀ ਉਮਰ ਦੱਸਦੇ ਨੇ ਠੀਕ ਹੈ ਵਛੇਰੀ ਹੈ ਇਹ ਰੇੜੇ ਰੂੜੇ ਵਾਸਤੇ ਪੱਠਿਆਂ ਪੁੱਠਿਆਂ ਵਾਸਤੇ ਜਿਹੜੇ ਲੋਕ ਲੈਣਾ ਚਾਹੁੰਦੇ ਉਹਨਾਂ ਵਾਸਤੇ ਤਾਂ ਬੜੀ ਬਿਹਤਰੀਨ ਆ ਬਾਕੀ ਸ਼ੌਕ ਵੀ ਮਾੜਾ ਮੋਟਾ ਬੰਦੇ ਦਾ ਪੂਰਾ ਕਰਾ ਹੀ ਦੇਣਗੇ ਤੁਹਾਡਾ ਕੀ ਜ਼ੇਨ ਆ ਕਿੱਥੇ ਤੱਕ ਤੁਸੀਂ ਦੇਣੀ ਹੈ ਤੁਹਾਡਾ ਕੀ ਫਾਈਨਲ ਜ਼ੇਨ ਆ ਜੇ ਤੁਹਾਡਾ ਕੋਲ ਲੈਣਾ ਚਾਹੇ ਤੁਸੀਂ ਕਿੱਥੇ ਤੱਕ ਫਾਈਨਲ ਦੇ ਦਿਓਗੇ 70,000 ਤੱਕ ਅਤੇ ਉਹ ਵੱਡੀ ਘੋੜੀ ਜਿਹੜੀ ਹੈ 60 ਤੱਕ ਦੇ ਦਿਓਗੇ ਵੱਡੀ ਘੋੜੀ ਨੇ 60 ਤੱਕ ਦੇ ਦਿਆਂਗੇ ਅਤੇ ਜਿਹੜੀ ਹੈ ਨਿੱਕੀ ਹੈਗੀ 70 ਤੱਕ ਦੇ ਦਿਆਂਗੇ ਨਿੱਕੇ ਨੂੰ ਤੋਰ ਮਾੜੀ ਜੀ ਨਾਲੇ ਚੜ੍ਹ ਕੇ ਦਿਖਾਉਣ ਦੇ ਉੱਤੇ ਜ਼ਰਾ ਚੜ੍ਹ ਕੇ ਦਿਖਾਉਣ ਦੇ ਉੱਤੇ ਜ਼ਰਾ ਮਾਰ ਛਾਲ ਪੱਕਾ ਜੱਥ ਕਰ ਗਿਆ ਜ਼ਰਾ ਤੋਰ ਕੇ ਦਿਖਾ ਨਾਲੇ ਚੜ੍ਹ ਜਾ ਅਤੇ ਲੱਗਿਆ ਨਾ ਘੋੜੀ ਨੇ ਵੀ ਗਰਮੀ ਨਾਲ ਬਹੁਤ ਪਸੀਨਾ ਆਇਆ ਹੁਣ ਚੜਿਆ ਜੀ ਨਹੀਂ ਚੜਿਆ ਚੱਲ ਹੁਣ ਮੈਂ ਤੈਨੂੰ ਚਾੜ੍ਹਦਾ ਚੱਕ ਕੇ ਚੱਲ ਮਾਰ ਛਾਲ ਮਾਰ ਇਹ ਚੱਕ ਕੇ ਹੀ ਜਾਣਨਾ ਪੈਣਾ ਬਦ ਤੈਨੂੰ ਦੱਸ
ਚੜਾਉਂਦਾ ਉਸ ਕੋਲ ਅੱਛਾ ਅੱਗੇ ਆਪ ਚੜਾਇਆ ਤੇ ਇਹਨੂੰ ਅੱਗੇ ਚੜਿਆ ਫਿਰਦਾ ਸੀਗਾ ਤੇ ਯਾਨੀ ਸੀਲ ਸ਼ਰੀਫ ਆ ਤੰਗ ਨਹੀਂ ਕਰਦੀ ਤੁਹਾਡੇ ਸਾਹਮਣੇ ਬੱਚਾ ਚੜਿਆ ਉਹਨੂੰ ਕੋਈ ਚੜ੍ਹ ਨਹੀਂ ਹੋਇਆ ਕਿਉਂਕਿ ਪਸੀਨਾ ਉਹਨੂੰ ਵੀ ਬੜਾ ਆਇਆ ਤੇ ਪਸੀਨਾ ਘੋੜੀ ਨੂੰ ਵੀ ਆਇਆ ਹੋਇਆ ਵਾ ਧੁੱਪ ਬੜੀ ਹੈ ਤੇ ਗਰਮੀ ਬੜੀ ਹੈ ਇਹਦਾ ਜੀ ਮੰਗਿਆ ਇਹਨੇ 60,000 ਰੁਪਇਆ ਸੂਹਿਆਂ ਦੇ ਵਿੱਚ ਘੋੜੀ ਹੈ ਅਤੇ ਜਿਹੜਾ ਕੋਈ ਦੋਸਤ ਵੀ ਲੈਣਾ ਚਾਹੇ ਮੋਬਾਈਲ ਨੰਬਰ ਤੁਹਾਨੂੰ ਇਹਨਾਂ ਦੱਸ ਦਿੱਤਾ ਜੀ ਜੇ ਅੱਜ ਮੰਡੀ ਵਿਕ ਗਈ ਠੀਕ ਹੈ ਨਾ ਵਿਕੀ ਤਾਂ ਜਨਾਬ ਤੁਸੀਂ ਰਾਬਤਾ ਕਰੋ ਜਿਹੜਾ ਬੰਦਾ ਵਪਾਰ ਕਰਦਾ ਤਾਂ ਤੁਹਾਨੂੰ ਦੱਸਿਆ ਕਿ ਉਹ ਜਿਹੜਾ ਨਾ ਆਪਣਾ ਉਹ ਕਰ ਹੀ ਲੈਂਦਾ ਜੇ ਕਿਸੇ ਨੇ ਕੁਛ ਅਰੇਂਜ ਕਰ ਲੈਂਦਾ ਉਹ ਚੜ੍ਹ ਗਿਆ ਜੀ ਉੱਥੇ ਹੁਣ ਟੋਰ ਕੇ ਲਿਆ ਦਰਾ ਪੱਕੀ ਦੀ ਮਾੜੀ ਜਿਹੜਾ ਟੋਰ ਹਾਂ ਠੀਕ ਹੈ ਚੱਲ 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 ਚਾਹ ਬਾਹਰ ਇਹਦਾ 60,000 ਰੁਪਏ ਦੇਣ ਕੇ ਘੋੜੀ ਦੇ ਗਿਆ ਸਾਡੇ ਬੰਦੇ ਥੱਕ ਕੇ ਬਹਿ ਗਏ